ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡੇ ਆਪਣੇ YouTube ਚੈਨਲ AK ਜੌਬਸ ਅੱਡਾ ਦੇ ਵਿੱਚ। ਤਾਂ ਦੋਸਤੋ ਆਪਾਂ ਆ ਚੁੱਕੇ ਹਾਂ PEE+B ਦੀ ਜੋ ਅਫੀਸ਼ੀਅਲ ਸਾਈਟ ਤੇ। ਤਾਂ ਦੋਸਤੋ ਆਪਣੇ ਜੋ ਕਲਰਕ ਦਾ ਪਿੱਛੇ ਜੀ ਐਗਜ਼ਾਮ ਹੋਇਆ ਸੀ, ਕਲਰਕ ਕਮ ਡਾਟਾ ਐਂਟਰੀ ਆਪਰੇਟਰ ਅਤੇ ਕਲਰਕ ਲੀਗਲ। ਉਸ ਤੋਂ ਇਲਾਵਾ ਦੋਸਤੋ ਕਲਰਕ IT, ਕਲਰਕ ਅਕਾਊਂਟਸ, ਉਹਨਾਂ ਦੇ ਸਾਰਿਆਂ ਦੀ ਜੋ ਹੈ ਟਾਈਪਿੰਗ ਦੀ ਡੇਟਸ ਜੋ ਹੈ ਨੋਟੀਫਿਕੇਸ਼ਨ ਉਸ ਦਾ ਆ ਚੁੱਕਿਆ ਹੈ। ਜਲਦੀ ਹੀ ਜੋ ਹੈ ਉਸ ਦੇ ਟਾਈਪਿੰਗ ਦੇ ਟੈਸਟ ਸ਼ੁਰੂ ਹੋ ਜਾਣਗੇ। ਤੇ ਦੋਸਤੋ ਉਸ ਤੋਂ ਇਲਾਵਾ ਜਲਦੀ ਹੀ ਇਹਨਾਂ ਦੀ ਮੈਰਿਟ ਲਿਸਟ ਅਤੇ ਉਹਨਾਂ ਦੇ ਕੈਂਡੀਡੇਟਸ ਦੇ ਨੇਮ ਅਤੇ ਰੋਲ ਨੰਬਰ ਆਉਣੇ ਸ਼ੁਰੂ ਹੋ ਜਾਣਗੇ। ਉਹਨਾਂ ਸਭ ਦੀ ਡਿਟੇਲ ਅਤੇ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਦੋਸਤੋ। ਜਿਵੇਂ ਹੀ ਉਹ ਨੋਟੀਫਿਕੇਸ਼ਨ ਆਉਂਦਾ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਉਸ ਦਾ ਨੋਟੀਫਿਕੇਸ਼ਨ ਮਿਲ ਜਾਏਗਾ। ਇਸ ਕਰਕੇ ਜਲਦੀ ਨਾਲ ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਨਾਲ ਬੈਲ ਦੇ ਆਈਕਨ ਨੂੰ ਪ੍ਰੈਸ ਕਰਕੇ ਉਹਦੇ 'ਚੋਂ ਆਲ ਦੀ ਆਪਸ਼ਨ ਨੂੰ ਸਿਲੈਕਟ ਕਰਕੇ ਤਾਂ ਜੋ ਆਉਣ ਵਾਲੇ ਸਾਰੇ ਹੀ ਨਵੇਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਤਾਂ ਦੋਸਤੋ ਬਿਨਾਂ ਦੇਰੀ ਦੇ ਅੱਜ ਦਾ ਵੀਡੀਓ ਸ਼ੁਰੂ ਕਰਦੇ ਹਾਂ। ਜੋ ਦੋਸਤ ਚੈਨਲ ਤੇ ਨਵੇਂ ਹਨ ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ ਦੋਸਤੋ ਆਪਾਂ ਆ ਚੁੱਕੇ ਹਾਂ PEE+B ਦੀ ਆਫੀਸ਼ੀਅਲ ਸਾਈਟ ਤੇ ਹੋਮ ਪੇਜ ਤੇ। ਦੋਸਤੋ ਹੋਮ ਪੇਜ ਤੇ ਇੱਕ ਐਡਵਰਟਾਈਜ਼ਮੈਂਟ ਨਾਮ ਦਾ ਦੋਸਤੋ ਤੁਹਾਨੂੰ ਡਿਟੇਲ ਮਿਲ ਜਾਏਗੀ। ਇਸ ਤੇ ਜਾਣ ਵਾਸਤੇ ਦੋਸਤੋ ਤੁਸੀਂ ਸਭ ਤੋਂ ਪਹਿਲਾਂ ਹੋਮ ਪੇਜ ਤੇ ਉੱਪਰ ਐਡਵਰਟਾਈਜ਼ਮੈਂਟ ਨਾਮ ਦੇ ਇੱਕ ਆਪਸ਼ਨ ਹੈਗੀ ਆ, ਉਸ ਦੇ ਉੱਪਰ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਥੋੜਾ ਸਕਰੋਲ ਕਰਨ ਤੇ ਤੁਹਾਨੂੰ ਨੀਚੇ ਜੋ ਨਵੀਆਂ ਆਪਸ਼ਨਸ ਹੈ ਤੁਹਾਡੇ ਸਾਹਮਣੇ ਆ ਜਾਣਗੀਆਂ। ਦੋ ਨਵੇਂ ਨੋਟੀਫਿਕੇਸ਼ਨ ਆਏ ਹਨ ਦੋਸਤੋ। ਦੂਸਰਾ ਜੋ ਹੈ ਡੇਰੀ ਡਿਵੈਲਪਮੈਂਟ ਇੰਸਪੈਕਟਰ ਗ੍ਰੇਡ ਜੋ ਹੈ ਉਸ ਦੇ ਰਿਗਾਰਡਿੰਗ ਹੈ, ਉਸ ਦੀ ਕਾਉਂਸਲਿੰਗ ਦੇ ਨਾਲ ਜੋ ਹੈ ਸੰਬੰਧਿਤ ਹੈ। ਆਪਾਂ ਅੱਜ ਮੇਨ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ। ਤੁਸੀਂ ਦੇਖ ਸਕਦੇ ਹੋ ਐਡਵਰਟਾਈਜ਼ਮੈਂਟ ਨੰਬਰ ਜੋ ਹੈ 2/2022 ਕਲਰਕ ਲੀਗਲ, 3/2022 ਕਲਰਕ ਕਮ ਡਾਟਾ ਐਂਟਰੀ ਆਪਰੇਟਰ ਅਤੇ ਐਡਵਰਟਾਈਜ਼ਮੈਂਟ ਨੰਬਰ 15/2022 ਕਲਰਕ IT ਅਤੇ ਕਲਰਕ ਅਕਾਊਂਟਸ ਦੀ ਜੋ ਵੈਕੈਂਸੀ ਵਾਸਤੇ ਹੈ ਟਾਈਪਿੰਗ ਦੀ ਜੋ ਹੈ ਡੇਟਸ ਆ ਚੁੱਕੀਆਂ ਹਨ। ਲਓ ਜੀ ਦੋਸਤੋ ਆਪਾਂ ਕਰਦੇ ਹਾਂ ਇਸ ਨੂੰ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਜੋ ਹੈ ਇਸ ਦਾ ਨੋਟੀਫਿਕੇਸ਼ਨ ਡਾਊਨਲੋਡ ਹੋ ਜਾਏਗਾ ਜਲਦੀ ਹੀ। ਜਦ ਤੱਕ ਨੋਟੀਫਿਕੇਸ਼ਨ ਡਾਊਨਲੋਡ ਹੋ ਰਿਹਾ ਹੈ ਦੋਸਤੋ ਜਲਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦੋਸਤੋ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ। ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦੇਣਾ ਤਾਂ ਜੋ ਬਾਕੀ ਦੋਸਤਾਂ ਤੱਕ ਵੀ ਇਹ ਸਾਰੀ ਜਾਣਕਾਰੀ ਪਹੁੰਚ ਸਕੇ। ਲਓ ਜੀ ਦੋਸਤੋ ਨੋਟੀਫਿਕੇਸ਼ਨ ਜੋ ਡਾਊਨਲੋਡ ਹੋ ਚੁੱਕਾ ਤੁਹਾਡੇ ਸਾਹਮਣੇ ਬਿਲਕੁਲ। ਲਓ ਜੀ ਅਸੀਂ ਪੜ੍ਹ ਕੇ ਦਿਖਾ ਦਿੰਦੇ ਹਾਂ ਤੁਹਾਨੂੰ ਇਹਦੇ 'ਚ ਕੀ ਜੋ ਨਵਾਂ ਆਇਆ ਹੈ। ਇਸ਼ਤਿਹਾਰ ਨੰਬਰ 2/2022 ਅਧੀਨ ਕਲਰਕ ਲੀਗਲ ਅਤੇ 3/2022 ਅਧੀਨ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਅਤੇ 15/2022 ਅਧੀਨ ਕਲਰਕ IT ਅਤੇ ਕਲਰਕ ਲੇਖਾ ਦੀਆਂ ਅਸਾਮੀਆਂ ਦੀ ਅੰਗਰੇਜ਼ੀ ਅਤੇ ਪੰਜਾਬੀ ਟਾਈਪਿੰਗ ਟੈਸਟ ਦੀ ਪ੍ਰੀਖਿਆ ਜੋ ਹੈ ਦੋਸਤੋ 29 ਅਗਸਤ 2023 ਤੋਂ ਸ਼ੁਰੂ ਹੋ ਕੇ ਤੇ 4 ਸਤੰਬਰ 2023 ਤੱਕ ਜ਼ੀਰਕਪੁਰ ਮੋਹਾਲੀ ਵਿਖੇ ਲਈਆਂ ਜਾਣਗੀਆਂ। ਦੋਸਤੋ ਟਾਈਪਿੰਗ ਟੈਸਟ ਜੋ ਹੈ ਤੁਹਾਡਾ ਜ਼ੀਰਕਪੁਰ ਜੋ ਹੈ ਉੱਥੇ ਲਿਆ ਜਾਏਗਾ। ਉਹਦੇ ਵਾਸਤੇ ਦੋਸਤੋ ਜਲਦੀ ਹੀ ਰੋਲ ਨੰਬਰ ਸਾਈਟ ਤੇ ਆਣੇ ਸ਼ੁਰੂ ਹੋ ਜਾਣਗੇ। ਉਸ ਦੇ ਬਾਰੇ ਵੀ ਸਾਡੇ ਚੈਨਲ ਤੇ ਤੁਹਾਨੂੰ ਸਭ ਤੋਂ ਪਹਿਲਾਂ ਜੋ ਹੈ ਨੋਟੀਫਿਕੇਸ਼ਨ ਮਿਲ ਜਾਏਗਾ। ਤਾਂ ਜਲਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਅੱਗੇ ਪੜ੍ਹਦੇ ਹਾਂ। ਇਸ ਟਾਈਪ ਟੈਸਟ ਸੰਬੰਧੀ ਸਮਾਂ ਸਾਰਣੀ, ਰੋਲ ਨੰਬਰ ਅਤੇ ਹੋਰ ਵੇਰਵੇ ਜੋ ਹਨ ਬੋਰਡ ਦੀ ਵੈਬਸਾਈਟ PEEPLUSB punjab.gov.in ਤੇ ਜਨਤਕ ਕੀਤੇ ਜਾਣਗੇ। ਮਤਲਬ ਕਿ ਇਸ ਸਾਈਟ ਤੇ ਸਾਰੇ ਜੋ ਡਿਟੇਲ ਇਸ ਦੇ ਉੱਪਰ ਅਪਲੋਡ ਕਰ ਦਿੱਤੀ ਜਾਏਗੀ। ਇਸ ਲਈ ਸਮੂਹ ਸੰਬੰਧਿਤ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਮੇਂ-ਸਮੇਂ ਤੇ ਬੋਰਡ ਦੀ ਵੈਬਸਾਈਟ ਨੂੰ ਚੈੱਕ ਕਰਦੇ ਰਹਿਣ। ਤਾਂ ਦੋਸਤੋ ਡੇਲੀ ਤੁਸੀਂ ਬੋਰਡ ਦੀ ਵੈਬਸਾਈਟ ਨੂੰ ਚੈੱਕ ਕਰਦੇ ਰਹਿਣਾ। ਅਗਰ ਤੁਸੀਂ ਨਹੀਂ ਕਰ ਸਕਦੇ ਚੈੱਕ, ਰੈਗੂਲਰ ਨਹੀਂ ਵਿਜ਼ਿਟ ਕਰ ਸਕਦੇ ਤਾਂ ਦੋਸਤੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਦ ਹੀ ਕੋਈ ਨਵਾਂ ਅਪਡੇਟ ਆਏਗਾ ਤੁਹਾਨੂੰ ਸਭ ਤੋਂ ਪਹਿਲਾਂ ਸਾਡਾ ਵੀਡੀਓ ਤੁਹਾਡੇ ਤੱਕ ਪਹੁੰਚ ਜਾਏਗਾ। ਤੇ ਇਹ ਸੀ ਦੋਸਤੋ ਅੱਜ ਦੀ ਜਾਣਕਾਰੀ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਡੇ ਲਈ ਕਾਫੀ ਹੈਲਪਫੁਲ ਰਹੇਗੀ ਤਾਂ ਜੋ ਹਰ ਇੱਕ ਕੈਂਡੀਡੇਟ ਨੂੰ ਇਸ ਦਾ ਪਤਾ ਚੱਲ ਸਕੇ ਕਿ ਕਦ ਇਸ ਦਾ ਜੋ ਹੈ ਐਗਜ਼ਾਮ ਹੈ। ਤਾਂ ਅੱਜ ਦੇ ਵੀਡੀਓ 'ਚ ਦੋਸਤੋ ਇੰਨਾ ਹੀ। ਮਿਲਦੇ ਹਾਂ ਅਗਲੇ ਵੀਡੀਓ 'ਚ। ਤਦ ਤੱਕ ਦੇ ਲਈ ਬਾਏ ਬਾਏ, ਗੁੱਡ ਲੱਕ, ਜੈ ਹਿੰਦ ਦੋਸਤੋ।